ਸੋ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਨਜ਼ਰ ਆਏ ਤਾਂ ਦੂਜੇ ਪਾਸੇ ਵਲਟੋਹਾ ਦੇ ਖਿਲਾਫ ਹੀ ਕਾਂਗਰਸ ਪਾਰਟੀ ਨੇ ਮੋਰਚਾ ਖੋਲ੍ਹ ਦਿੱਤਾ। ਤਰਨ ਤਾਰਨ ਵਿਖੇ ਕਾਂਗਰਸ ਪਾਰਟੀ ਨੇ ਵਿਰਸਾ ਸਿੰਘ ਵਲਟੋਹਾ ਦਾ ਪੁਤਲਾ ਫੂਕਿਆ। ਕੇਮਕਰਨ ਵਿਖੇ ਹੰਸ ਰਾਜ ਹੰਸ ਦੀ ਅਗਵਾਈ ਵਿੱਚ ਅੱਜ ਪੂਰੀ ਕਾਂਗਰਸ ਲੀਡਰਸ਼ਿਪ ਪਹੁੰਚੀ, ਜਿਨ੍ਹਾਂ ਵਲਟੋਹਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਭੀਮ ਰਾਓ ਅੰਬੇਦਕਰ ਖਿਲਾਫ ਜੋ ਬਿਆਨ ਵਲਟੋਹਾ ਨੇ ਦਿੱਤਾ ਹੈ ਇਸ ਬਿਆਨ ਲਈ ਮੁਆਫ਼ੀ ਮੰਗਣ ਅਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੀ ਮੰਗ ਰੱਖੀ। ਕਾਂਗਰਸ ਮੁਤਾਬਕ ਜੇ ਅਸਤੀਫਾ ਨਾ ਦਿੱਤਾ ਤਾਂ ਹਿੰਦੁਸਤਾਨ ਦੀ ਜਨਤਾ ਸੜਕਾਂ 'ਤੇ ਉਤਰੇਗੀ। ਉਹਨਾਂ ਮੁੱਖ ਮੰਤਰੀ ਬਾਦਲ ਨੂੰ ਵੀ ਕੈਬਿਨਟ 'ਚੋਂ ਵਲਟੋਹਾ ਨੂੰ ਬਾਹਰ ਕਰਨ ਦੀ ਮੰਗ ਰੱਖੀ। ਦਰਅਸਲ ਵਲਟੋਹਾ ਨੇ ਜਾਤ ਪਾਤ ਫੈਲਾਉਣ ਦਾ ਕਾਰਨ ਅੰਬੇਦਕਰ ਨੂੰ ਦੱਸਿਆ ਸੀ, ਜਿਸ ਲਈ ਚਾਰੋਂ ਪਾਸਿਓਂ ਉਹਨਾਂ ਦੇ ਇਸ ਬਿਆਨ ਦੀ ਨਿੰਦਾ ਹੋ ਰਹੀ ਹੈ। ਅਸੀਂ ਘੋਰ ਨਿੰਦਿਆ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਵਰਗੇ ਫਰਿਸ਼ਤੇ ਨੂੰ ਉਹਨਾਂ ਦਾ ਵੁਜ਼ੂ ਕਰਕੇ ਨਾ ਲੈਣਾ ਚਾਹੀਦਾ, ਹੱਥ ਮੂੰਹ ਧੋ ਕੇ ਨਾ ਲੈਣਾ ਚਾਹੀਦਾ। ਉਹਨਾਂ ਨੇ ਐਡੀ ਵੱਡੀ ਉਹਨਾਂ ਦੀ ਕੁਰਬਾਨੀ ਆ, ਮਹਾਤਮਾ ਗਾਂਧੀ ਵਰਗੀਆਂ ਹਸਤੀਆਂ, ਪੰਡਿਤ ਜਵਾਹਰ ਲਾਲ ਨਹਿਰੂ ਵਰਗੇ, ਡਾਕਟਰ ਰਾਜਿੰਦਰ ਪ੍ਰਸਾਦ ਵਰਗੇ ਲੋਕ ਉਹਨਾਂ ਨੂੰ ਮੰਨਦੇ ਸੀ, ਹੁਣ ਤਾਂ ਪੂਰੀ ਦੁਨੀਆ ਮੰਨਦੀ ਹੈ। ਜੇ ਓਬਾਮਾ ਨਤਮਸਤਕ ਹੋ ਰਿਹਾ ਤਾਂ ਤੁਸੀਂ ਪੰਜਾਬੀ ਹੋ, ਬਗੈਰ ਤੋਂ ਤੁਹਾਨੂੰ ਕੀ ਹੋ ਗਿਆ? ਬਾਬਾ ਸਾਹਿਬ ਨੂੰ ਮੱਥਾ ਟੇਕਿਆ ਕਰੋ। ਸੰਵਿਧਾਨ ਨਾਂ ਲਿਖਦਾ ਅਤੇ ਤੁਸੀਂ ਡੈਮੋਕ੍ਰੇਸੀ ਦਾ ਨਾਂ ਨਹੀਂ ਸੀ ਲੈ ਸਕਦੇ। ਅੱਜ ਵਜ਼ੀਰ ਬਣੇ ਹੋਏ ਆ, MLA ਬਣੇ ਹੋਏ ਆ, ਮੌਜਾਂ ਕਰ ਰਹੇ ਹਾਂ, ਸ਼ੁਕਰ ਕਰਿਆ ਕਰੋ ਅਤੇ ਰੱਬ ਤੋਂ ਡਰਿਆ ਕਰੋ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਚਾਹੀਦੀ ਹੁਣੇ ਮਾਫ਼ੀ ਮੰਗਣ ਇਮੀਡੀਏਟਲੀ, ਨਹੀਂ ਤਾਂ ਕਰੋੜਾਂ ਲੋਕ ਇਕੱਠੇ ਹੋ ਕੇ ਚੱਕਾ ਜਾਮ ਕਰ ਦੇਣਗੇ ਪੂਰੇ ਹਿੰਦੁਸਤਾਨ ਦਾ। ਇਹ ਗੱਲ ਇੱਥੋਂ ਸ਼ੁਰੂ ਹੋ ਕੇ ਪੂਰੇ ਹਿੰਦੁਸਤਾਨ 'ਚ ਜਾਏਗੀ। ਵਿਰਸਾ ਸਿੰਘ ਵਲਟੋਹਾ ਨੇ ਜੋ ਬਿਆਨ ਦਿੱਤਾ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਹੈ। ਇਹ ਉਹ ਸੱਚ ਦੇ ਖਿਲਾਫ ਬਿਆਨ ਦਿੱਤਾ ਹੈ ਜਿਹਨੇ ਸਾਨੂੰ ਆਜ਼ਾਦ ਕਰਵਾਇਆ, ਆਜ਼ਾਦੀ ਲੈ ਦਿੱਤੀ ਔਰ ਹਿੰਦੁਸਤਾਨ ਦਾ ਸੰਵਿਧਾਨ ਬਣਾਇਆ। ਕਈ ਵਰ੍ਹੇ ਉਹਨਾਂ ਨੇ ਇਸ ਗੱਲ ਦੇ ਵਿੱਚ ਲਾਏ ਜਿਹਦੇ ਅੱਜ ਅਸੀਂ ਸੰਵਿਧਾਨ ਦੇ ਆਸਰੇ ਜੀ ਰਹੇ ਹਾਂ, ਆਪਦਾ ਕੁਛ ਕਰ ਰਹੇ ਹਾਂ, ਆ MLA ਵਜ਼ੀਰੀਆਂ ਸਾਰੀਆਂ ਹੀ ਭੋਗ ਰਹੇ ਹਾਂ। ਜੇ ਉਹ ਸੰਵਿਧਾਨ ਨਾਲ ਲਿਖਦੇ ਤਾਂ ਅੱਜ ਡੈਮੋਕ੍ਰੇਸੀ ਨਹੀਂ ਸੀ ਇੱਥੇ ਬਾਤ ਹੋ ਸਕਦੀ। ਸਾਡੀ ਪੁਰਜ਼ੁਰ ਮੰਗ ਆ, ਇਹੋ ਜਿਹੇ ਮਹਾਨ ਪੁਰਸ਼ ਨੂੰ ਜਿਹੜੇ ਭੱਦੇ ਲੋਚ ਬੋਲੇ ਗਏ ਆ, ਇਹ ਵਿਰਸਾ ਸਿੰਘ ਵਲਟੋਹਾ ਮਾਫ਼ੀ ਮੰਗੇ ਔਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਆਪਦੀ ਪਾਰਟੀ 'ਚੋਂ ਕੱਢੇ ਅਤੇ ਅਸਤੀਫਾ ਦੇਵੇ।